ਬਾਤ ਆ ਮੀਨਾਕਾਰੀ ਕਰਦੀ ਹੈ ਪੌੜਾ ਪਾਣੀ ਆ ਤੇ ਜਾ ਲਿਆ ਅਪਰਾਧ ਲਿਆਵਾਂਗੇ ਤੇ ਚਲਾਏਗਾ ਤੇ ਫੇਰ ਹੀ ਹੁਣ ਵਿਖਾਉਣਾ ਗੰਜੀਆਂ ਨੂੰ ਹੋਰ ਸਹੀ ਤੋਂ ਹੱਥ ਸਹੀ ਠੀਕ ਆ ਤਾਂ ਮੈਂ ਚੱਲ ਬਸ ਪੌਣਾ ਖਾ ਲਿਆ ਅੱਧਾ ਕਿਲੋ ਆ ਕਿਹਦੀ ਬਾਲਦੀ ਮੁਰਗੇ ਲਾਈ ਉਹ ਨਹੀਂ ਉਹ ਮੁਰਗੇ ਗਲਦਾ ਹੀ ਹੁੰਦਾ ਮੁਰਗੇ ਲਾਈ ਗੱਲ ਤੇ ਮੈਂ ਪਾਣੀ ਭਰਾਤ ਲਿਆ ਹੋਏ ਲਓ ਜੀ ਕਾਲੇ ਚਨੇ ਵਾਲੀ ਕਾਇਆ ਤੇ ਗਾਲ ਲਾ ਕੇ ਕੱਟੋ ਤੋੜਾ ਵੀ ਜਾ ਤੂੰ ਵੀ ਲਿਆ ਫੋਟੋ ਗਾ ਛਿੜਕੇ ਪਾਣਾ ਕੰਟਰੋਲ ਹੋਣਾ ਬੜਾ ਹੈ ਚਲੋ ਜੀ ਯਾ ਬਾਤ ਹੈ ਖੁੱਲ ਕੇ ਪੱਕੇਗਾ ਚਾਵਲ ਓਏ ਹੈ ਖੁੱਲ ਕੇ ਪੱਕੇਗਾ ਵੇ ਖੁੱਲ ਕੇ ਮਤ ਨਾ ਤੇਰਾ ਕੇ ਪੱਕੇ ਚਲੋ ਜੀ ਵੇਖੇ ਚਲੋ ਜੀ ਫੌਜੀ ਬਾਦਸ਼ਾਹ ਸਲਾਮਤ ਚਲੋ ਅੱਛਾ ਚੌਲ ਜੇ ਇਹਦੇ ਰੱਖਣੇ ਨੇ ਖੜੇ ਤੇ ਫੇਰ ਹਲੋ ਮੈਂ ਕਹਿੰਦਾ ਚੰਗਾ ਪਕਾਣੇ ਚਾਹੀਦੇ ਨੇ ਚੰਗੇ ਮੈਂ ਇਹਨਾਂ ਦੀ ਐਚਡੀ ਵੇਖਣ ਡਿਆ ਤਾਂ ਐਚਡੀ ਕੀ ਵੇਖਣ ਡਿਆ ਨਹੀਂ ਪਕਣੀ ਨਹੀਂ ਦੇ ਚਲਾਈ ਸ਼ਗਰਾ ਬਮ ਲੈ ਸ਼ਗਰ ਨੂੰ ਦਰਾ ਇਧਰ ਕਰ ਯਾਰ ਇਹਦੇ ਤੂੰ ਵੇਖਾਂ ਬੜਾ ਹੁੰਦਾ ਨਾ ਜਿਹੜਾ ਮਰਜ਼ੀ ਵੇਖੇ ਫਿਰ ਵੀ ਮੇਰਾ ਬਾਲੇ ਹੋਣਾ ਹੈ ਘੱਟ ਹੈ ਕਿ ਉਹ ਨਹੀਂ ਘੱਟ 5:30 ਵਜੇ ਤੇ ਮਸੀਤਾਂ 'ਚ ਘੱਲੀ ਨਾ ਹੁਣ ਸਾਡੇ ਲੋਕਾਂ ਨੂੰ ਦੇਖ ਕੇ ਅੱਗੇ ਤੂੰ ਪਰਾਤ ਖਾ ਚੁੱਕਾ ਕਰਨਾ ਇਹ ਮੱਝ ਆਪਣੀ ਤਸਵੀਰ ਲਾ ਲਾ ਉਧਰ ਰੱਖ ਲਈ ਭਰਾ ਮੇਰੇ ਤੇ ਲੈ ਲਈਏ